ਲੋ ਜੀ ਅੱਜ ਆਪਾਂ ਬਣਾਉਨੇ ਆ ਪਹਿਲਾ ਵਲੌਗ ਆਪਣਾ ਸਾਡਾ ਬੂਹੇ ਵੇਖੇ ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਫਿਰ ਅੱਜ ਆਪਾਂ ਜੁੜਦੇ ਆ ਅੱਜ ਦੇ ਵਲੌਗ ਦੇ ਨਾਲ ਅੱਜ ਤੁਹਾਨੂੰ ਦਿਖਾਉਨੇ ਆ ਵੀ ਸਟੋਰ ਦੇ ਵਿੱਚ ਕਿਵੇਂ ਮਾਲ ਲੱਗਦਾ ਏ ਕਿੰਨਾ ਕੁ ਅੰਦਰ ਲਈ ਕੂਲਿੰਗ ਆ ਸਾਨੂੰ ਬਹੁਤ ਵੀਰਾਂ ਦੇ ਮੈਸੇਜ ਆਉਂਦੇ ਜਾਂ ਸਾਨੂੰ ਖੜ ਕੇ ਰਾਹ ਦੇ ਵਿੱਚ ਪੁੱਛਦੇ ਆ ਵੀ ਇਹ ਤੁਸੀਂ ਆਲੂ ਲਾਉਂਦੇ ਆ ਵੀ ਉੱਥੇ ਕਿਹੋ ਜਿਹਾ ਮਾਹੌਲ ਆ ਜਾਂ ਕਿਵੇਂ ਤੁਸੀਂ ਮਾਲ ਲਾਉਂਦੇ ਆ ਉਹ ਤੁਹਾਨੂੰ ਦਿਖਾਵਾਂਗੇ ਅੱਜ ਜਿਹੜੇ ਵੀਰ ਜਾਣਕਾਰ ਆ ਚਲੋ ਉਹਨਾਂ ਨੂੰ ਤਾਂ ਪਤਾ ਹੀ ਪਤਾ ਜਿਹੜੇ ਵੀਰਾਂ ਨੂੰ ਨਹੀਂ ਪਤਾ ਹੈਗਾ ਉਹਨਾਂ ਨੂੰ ਅਸੀਂ ਅੱਜ ਦਿਖਾਵਾਂਗੇ ਆਪਣੇ ਬਲੌਗ ਦੇ ਮਾਧਿਅਮ ਰਾਹੀਂ ਵੀ ਅਸੀਂ ਕਿਵੇਂ ਅੱਜ ਮਾਲ ਲਾਉਂਦੇ ਹਾਂ ਅੰਦਰ ਜਾਂ ਕਿਹੋ ਜਿਹੀ ਅੰਦਰਲੀ ਰੂਟੀਨ ਆ ਤਾਂ ਅੱਜ ਦਾ ਤੁਹਾਨੂੰ ਬਲੌਗ ਦੇ ਵਿੱਚ ਦੱਸਾਂਗੇ ਚਲੋ ਅੱਜ ਦਾ ਬਲੌਗ ਕਰਦੇ ਹਾਂ ਆਪਾਂ ਸਟਾਰਟ ਆ ਦੇਖੋ ਪਹਿਲੀ ਆਪਾਂ ਗੱਡੀ ਲਾਈ ਹੋਈ ਆ ਇਹ ਗੱਡੀ ਦੇ ਵਿੱਚ ਤਕਰੀਬਨ 300 ਦੇ ਨੇੜੇ ਗੱਟਾ ਸੀਗਾ ਆ ਹੈਗਾ ਇਹਦਾ ਸਟੋਰ ਦਾ ਗੇਟ ਜੋ ਜਿਹੜਾ ਮੇਨ ਗੇਟ ਆ ਜਿਹਦੇ ਵਿੱਚ ਦੀ ਆਪਾਂ ਮਾਲ ਲਾਉਂਦੇ ਹਾਂ ਆ ਦੇਖੋ ਇੱਥੋਂ ਜਾ ਕੇ ਅੰਦਰ ਹਾਂ ਬਈ ਮੁੰਡਿਓ ਕਿਵੇਂ ਆ ਹੋਰ ਚਲੋ ਵਧੀਆ ਹੀ ਚਾਹੀਦਾ ਜੀ ਆ ਦੇਖੋ ਜੀ ਇਹਨੂੰ ਕਹਿੰਦੇ ਆ ਸਟੋਰ ਦਾ ਭੋਰਾ ਇਹਦੇ ਵਿੱਚ ਆਪਾਂ ਉਤਰ ਕੇ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਵੇਂ ਮਾਲ ਲੱਗਦਾ ਇਹਦੇ ਵਿੱਚ ਜਿਹੜਾ ਤਕਰੀਬਨ ਗੱਟਾ ਲੱਗਦਾ ਉਹ 9 ਤੋਂ 9,500 ਦੇ ਵਿੱਚ ਲੱਗਦਾ ਏ ਸਾਨੂੰ ਜਿਹੜਾ ਕੰਮ ਕਰਦਿਆਂ ਨੂੰ ਇੱਥੇ ਸਮਾਂ ਹੋ ਗਿਆ ਉਹ ਤਕਰੀਬਨ 8 ਸਾਲ ਹੋ ਗਏ ਆ ਹਾਂਜੀ ਹਾਂ ਬਈ ਕੀ ਹਾਲ ਆ ਮੁੰਡਿਓ ਠੀਕ ਹੈ ਜੀ ਆ ਦੇਖੋ ਜੀ ਐਂ ਹੁੰਦੀ ਆ ਸਟੈਕ ਆ ਦੇਖੋ